ਸਤਿਕਾਲ ਦੋਸਤੋ ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਇਸ ਵਾਲੀ ਵੀਡੀਓ ਦੇ ਵਿੱਚ ਦੋਸਤੋ ਆਪਾਂ ਵੱਡੇ ਕਬੱਡੀ ਕੱਪ ਦੀ ਤੁਹਾਨੂੰ ਜਾਣਕਾਰੀ ਦੇਵਾਂਗੇ, ਜਿੱਥੇ ਕਿ ਦੋਸਤੋ ਪਹਿਲੇ ਰਾਊਂਡ ਦੇ ਵਿੱਚ ਵੀ ਬੈਸਟ ਰੇਡਰ ਤੇ ਜਾਫੀ ਨੂੰ ਇਨਾਮ ਤੇ ਦੋਸਤੋ ਫਾਈਨਲ ਮੈਚ ਤੇ ਸੈਮੀ ਫਾਈਨਲ ਦੇ ਵਿੱਚ ਵੀ ਬੈਸਟਾਂ ਨੂੰ ਸਨਮਾਨ ਹਨ ਵੱਡਾ ਇਨਾਮ ਰੱਖਿਆ ਗਿਆ ਹੈ ਦੋਸਤੋ ਟੀਮਾਂ ਦਾ। ਪੂਰੀ ਦੀ ਪੂਰੀ ਉਸ ਕਬੱਡੀ ਕੱਪ ਦੀ ਤੁਹਾਨੂੰ ਜਾਣਕਾਰੀ ਦੇਵਾਂਗੇ, ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ। ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਵੀ ਕਰ ਦਿਓ, ਕਿਉਂਕਿ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਬਿਨਾਂ ਟਾਈਮ ਗੋਏ ਆਪਾਂ ਵੀਡੀਓ ਸਟਾਰਟ ਕਰਦੇ ਹਾਂ। 14 ਅਪ੍ਰੈਲ ਨੂੰ ਵਿਸਾਖੀ ਨੂੰ ਸਮਰਪਿਤ ਦੋਸਤੋ ਇਹ ਵੱਡਾ ਟੂਰਨਾਮੈਂਟ ਤੁਹਾਨੂੰ ਦੇਖਣ ਨੂੰ ਮਿਲੂਗਾ ਭਲੱਥ ਦੇ ਵਿੱਚ। ਦੋਸਤੋ ਵੱਡਾ ਟੂਰਨਾਮੈਂਟ ਇਹ ਕਰਵਾਇਆ ਜਾ ਰਿਹਾ 14 ਅਪ੍ਰੈਲ ਨੂੰ। ਇਹ ਦਿਨ ਦੋਸਤੋ ਰੱਖਿਆ ਗਿਆ ਹੈ 2022 ਦਾ ਵੀਰਵਾਰ ਦਾ ਦਿਨ ਹੋਵੇਗਾ ਅਤੇ ਇੱਥੇ ਦੋਸਤੋ 8 ਚੁਣੀਆਂ ਹੋਈਆਂ ਇੰਟਰਨੈਸ਼ਨਲ ਕਲੱਬਾਂ ਦੇ ਤੁਹਾਨੂੰ ਮੈਚ ਦੇਖਣ ਨੂੰ ਮਿਲਣਗੇ। ਪਹਿਲਾ ਇਨਾਮ ਦੋਸਤੋ 1,51,000 ਰੁਪਏ ਰੱਖਿਆ ਗਿਆ ਹੈ ਅਤੇ ਦੂਜਾ ਇਨਾਮ ਦੋਸਤੋ 1,11,000 ਰੁਪਏ ਇਸ ਕਬੱਡੀ ਕੱਪ ਦਾ ਹੋਵੇਗਾ। ਲੜਕੀਆਂ ਦੇ ਦੋਸਤੋ ਸ਼ੋਅ ਮੈਚ ਵੀ ਕਰਵਾਏ ਜਾਣਗੇ। ਪਾਰਟੀਸਪੇਸ਼ਨ ਦੀ ਗੱਲ ਕਰੀਏ ਤਾਂ ਪਹਿਲੇ ਰਾਊਂਡ ਦੇ ਵਿੱਚ ਦੋਸਤੋ ਜੋ ਟੀਮਾਂ ਲੂਜ਼ ਕਰਨਗੀਆਂ ਉਹਨਾਂ ਲਈ ਦੋਸਤੋ 40,000 ਰੁਪਏ ਰੱਖੇ ਗਏ ਹਨ। ਸੈਮੀ ਫਾਈਨਲ ਦੇ ਵਿੱਚ ਵੀ ਦੋਸਤੋ ਜੋ ਹੈ 50,000 ਰੁਪਏ ਸੈਮੀ ਫਾਈਨਲ ਦੇ ਵਿੱਚ ਦਿੱਤੇ ਜਾਣਗੇ ਜੋ ਟੀਮਾਂ ਹਾਰਨਗੀਆਂ। ਅਤੇ ਦੋਸਤੋ ਇੱਥੇ ਦਰਸ਼ਕਾਂ ਵਾਸਤੇ ਵੀ ਹਰ ਮੈਚ ਦੇ ਬਾਅਦ ਦੋਸਤੋ ਲੱਕੀ ਡਰਾ ਦੇ ਵਿੱਚ ਮੋਬਾਈਲ ਫੋਨ ਕੱਢਿਆ ਜਾਵੇਗਾ। ਫਾਈਨਲ ਦੇ ਵਿੱਚ ਦੋਸਤੋ ਬੈਸਟਾਂ ਨੂੰ 51,000 ਰੁਪਏ ਹੋਵੇਗਾ। ਕੁਆਟਰ ਫਾਈਨਲ ਦੇ ਵਿੱਚ ਦੋਸਤੋ 11,000 ਹੋਣਗੇ। ਫਾਈਨਲ ਦੇ ਵਿੱਚ ਦੋਸਤੋ ਜੋ ਹੈ 51,000 ਨਾਲ ਸਨਮਾਨ ਕੀਤਾ ਜਾਂਦਾ। ਦੋਸਤੋ ਤੁਸੀਂ ਕਬੱਡੀ 365 ਅਫੀਸ਼ੀਅਲ ਵੈਬਸਾਈਟ ਤੇ ਤੁਸੀਂ ਲਾਈਵ ਦਾ ਆਨੰਦ ਵੀ ਮਾਣ ਸਕਦੇ ਹੋ। ਤੁਹਾਨੂੰ ਵੀ ਪਤਾ ਕਿ ਮੰਨੀ ਪ੍ਰਮੰਨੀ ਵੈਬਸਾਈਟ ਕਬੱਡੀ 365 ਤੇ ਲਾਈਵ ਦਾ ਆਨੰਦ ਵੀ ਮਾਣ ਸਕਦੇ ਹੋ। ਭਲੱਥ ਦੇ ਵਿੱਚ ਟੀਮਾਂ ਹਨ 8 ਇੰਟਰਨੈਸ਼ਨਲ ਕਲੱਬਾਂ ਜਿੱਦਾਂ ਤੁਹਾਨੂੰ ਦੱਸਿਆ ਕਿ ਇਹ ਖੇਡਣਗੀਆਂ ਤੇ ਉਹਨਾਂ ਵਿੱਚੋਂ ਜੇਕਰ ਕੁਝ ਕੁ ਕਲੱਬਾਂ ਦੀ ਗੱਲ ਕਰੀਏ ਤਾਂ ਬੇ ਆਫ ਪਲੈਂਟੀ ਨਿਊਜ਼ੀਲੈਂਡ ਦੀ ਟੀਮ ਤੁਹਾਨੂੰ ਦੇਖਣ ਨੂੰ ਮਿਲੂਗੀ, ਜਿਸ ਦੇ ਵਿੱਚ ਤੁਹਾਨੂੰ ਵੀ ਪਤਾ ਬਾਂਟੀ ਟਿੱਬੇ ਵਾਲਾ ਹਰਿਆਣੇ ਦੇ ਵੀ ਚੋਟੀ ਦੇ ਪਲੇਅਰ ਸ਼ੀਲੂ ਵਰਗੇ ਪਲੇਅਰ ਦੋਸਤੋ ਉਸ ਟੀਮ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਦੇ। ਉਹ ਟੀਮ ਵੀ ਦੋਸਤੋ ਇਸ ਭਲੱਥ ਦੇ ਕਬੱਡੀ ਕੱਪ ਤੇ ਖੇਡੇਗੀ ਤੇ ਹੋਰ ਵੀ ਟੀਮਾਂ ਜਿੱਦਾਂ ਕਿ ਦੋਸਤੋ ਗੁਰਦਾਸਪੁਰ ਲਾਇਨਸ, ਇਸ ਦੇ ਵਿੱਚ ਵੀ ਤੁਹਾਨੂੰ ਪਤਾ ਸੱਭਾ ਕਲਾਨੌਰ ਵਾਲਾ, ਬਿੱਲਾ ਢੋਡੇ, ਹਰਮਨ ਜਲਾਲਪੁਰ ਵਰਗੇ ਪਲੇਅਰ ਦੋਸਤੋ ਇਸ ਟੀਮ ਦੇ ਵਿੱਚ ਵੀ ਖੇਡਦੇ ਹਨ ਤੇ ਇਹ ਵੀ ਟੀਮ ਦੋਸਤੋ ਭਲੱਥ ਦੇ ਕਬੱਡੀ ਕੱਪ ਤੇ ਜੋ ਹੈ ਤੁਹਾਨੂੰ ਦੇਖਣ ਨੂੰ ਮਿਲੂਗੀ। ਹੋਰ ਵੀ ਵੱਡੀਆਂ ਟੀਮਾਂ ਜਿੱਦਾਂ ਜਿੱਦਾਂ ਜਾਣਕਾਰੀ ਮਿਲਦੀ ਰਹੂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਅਸੀਂ ਅੱਜ ਦੀ ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਚੈਨਲ ਤੇ ਨਵੇਂ ਆਏ ਹੋ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਆਪਾਂ ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਕਬੱਡੀ ਕੱਪ ਜਾਂ ਟੀਮਾਂ ਪਲੇਅਰਾਂ ਬਾਰੇ ਜਾਣਕਾਰੀ ਲੈ ਕੇ। ਧੰਨਵਾਦ।